ਡਾਕਟਰ ਮਾਨ ਜਿਹੜੇ ਆਪਣੇ ਮੈਡੀਕਲ ਦੇ ਉੱਤੇ ਸਟ੍ਰੇਨ ਹੁਣ ਪੈ ਰਹੇ ਆ ਐਂਡ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਕਿ ਜਿਹੜੇ ਬੇਬੀ ਬੂਮਰਸ ਆ ਲਾਈਕ ਅਸ getting older, what kind of pressure they're putting on the system in America and also in India? ਉਹ ਜਿਹੜੇ ਜਨਰੇਸ਼ਨ ਆ ਏਜ ਹੋ ਰਹੀ ਹੈ ਉਹਨਾਂ ਦੀ ਜਿਹੜੇ ਹੈਲਥ ਕੇਅਰ ਡਿਲੀਵਰੀ ਦੀਆਂ ਡਿਫਰੈਂਟ ਨੀਡਸ ਨੇ। ਸੋ ਫਾਰ ਐਗਜ਼ਾਮਪਲ ਜਿਹੜੇ ਬੰਦੇ ਓਲਡ ਨੇ ਉਹਦੇ ਜ਼ਿਆਦਾ ਇੰਸੀਡੈਂਸ ਹੈ ਡਿਮੈਂਸ਼ੀਆ ਦੀ। ਜਿਹੜੇ ਬੰਦੇ ਨੂੰ ਡਿਮੈਂਸ਼ੀਆ ਹੋ ਜਾਂਦਾ ਉਹਨਾਂ ਦੀ ਟੇਕ ਕੇਅਰ ਕਰਨੀ ਬਹੁਤ ਔਖੀ ਹੈ, ਫੈਮਿਲੀ ਵਾਸਤੇ ਵੀ ਅਤੇ ਡਾਕਟਰਾਂ ਵਾਸਤੇ ਵੀ, ਕਿਉਂਕਿ ਐਜ਼ ਫਾਰ ਐਜ਼ ਦਾ ਮੈਡੀਕਲ ਐਸਪੈਕਟ ਇਜ਼ ਕੰਸਰਨ ਡਿਮੈਂਸ਼ੀਆ ਦਾ ਲੰਮਾ ਚੌੜਾ ਇਲਾਜ ਨਹੀਂ ਹੈ ਕੋਈ, ਅਤੇ ਨਾ ਹੀ ਇੰਨੀਆਂ ਕੋਈ ਇਫੈਕਟਿਵ ਮੈਡੀਸਨ ਹੈਗੀਆਂ। ਸਭ ਤੋਂ ਔਖਾ ਕੰਮ ਹੈਗਾ ਉਹਦੀ ਉਸ ਪੇਸ਼ੈਂਟ ਦੀ ਟੇਕ ਕੇਅਰ ਕਰਨੀ। ਫੈਮਿਲੀ ਨੂੰ ਉਹਦੀ ਟੇਕ ਕੇਅਰ ਕਰਨ ਵਾਸਤੇ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈਗੀ। ਅੰਟਿਲ ਅਨਲੈਸ ਦੇ ਹੈਵ ਸਮ ਪ੍ਰਾਈਵੇਟ ਇੰਸ਼ੋਰੈਂਸ, ਅਤੇ ਜਾਂ ਉਹਨਾਂ ਨੂੰ ਕਿਸੇ ਨਰਸਿੰਗ ਹੋਮ ਦੇ ਵਿੱਚ ਜਾ ਕੇ ਰੱਖ ਕੇ ਉਹਨਾਂ ਦੀ ਟੇਕ ਕੇਅਰ ਕੀਤੀ ਜਾ ਸਕੇ। ਜੇ ਉਹ ਨਹੀਂ ਹੈਗੀ ਹੈ ਤਾਂ ਇਟ ਬਿਕਮਜ਼ ਏ ਫਾਈਨੈਂਸ਼ੀਅਲ ਸਟ੍ਰੇਨ ਔਨ ਦਾ ਫੈਮਿਲੀ ਐਂਡ ਫਿਜ਼ੀਕਲ ਸਟ੍ਰੇਨ। ਅਤੇ ਬਾਕੀ ਜਿਵੇਂ ਜਿਵੇਂ ਜਨਰੇਸ਼ਨ ਓਲਡ ਹੁੰਦੀ ਹੈ, ਡਿਮੈਂਸ਼ੀਆ ਨਾ ਵੀ ਹੋਵੇ, ਉਹਨਾਂ ਦੀਆਂ ਹੋਰ ਜਿਹੜੀਆਂ ਕਰੋਨਿਕ ਡੀਜਨਰੇਟਿਵ ਪ੍ਰੋਬਲਮਸ ਹੈਗੀਆਂ ਉਹਦੇ ਨਾਲ ਜਦੋਂ ਏਜ ਹੁੰਦੇ ਨੇ ਦੈਨ ਦੇ ਨੀਡ ਸਮਬਡੀ ਟੂ ਟੇਕ ਕੇਅਰ ਆਫ ਦੈਮ। ਐਂਡ ਇਨ ਆਵਰ ਕਲਚਰ ਸਪੈਸ਼ਲੀ ਗੋਡਿਆਂ ਦੇ ਜਿਹੜੇ ਆ ਮਤਲਬ ਦੈਟਸ ਵੈਰੀ ਆਰਥਰਾਈਟਿਸ ਇਜ਼ ਅ ਵੈਰੀ ਕਾਮਨ ਚੀਜ਼ ਐਂਡ ਦੈਟ ਹੈਵ ਟੂ ਡੂ ਵਿਦ ਏਜ ਟੂ ਆਈ ਥਿੰਕ। ਜਾਂ ਆਰਥਰਾਈਟਿਸ ਹੋ ਗਿਆ, ਬੈਕ ਪੇਨ ਹੋ ਗਿਆ, ਹਿਪ ਪੇਨ ਹੋ ਗਿਆ, ਨੀ ਰਿਪਲੇਸਮੈਂਟਸ ਹੋ ਗਈਆਂ, ਹਾਰਟ ਦੀਆਂ ਬਿਮਾਰੀਆਂ ਹੋ ਗਈਆਂ, ਸਟ੍ਰੋਕ ਹੋ ਗਏ, ਇਹ ਸਾਰੀਆਂ ਜਿਹੜੀਆਂ ਹੈਗੀਆਂ ਮੈਡੀਕੇਅਰ ਦੇ ਉੱਤੇ। ਕੈਂਸਰ ਹੋ ਗਿਆ, ਉਹ ਮੈਡੀਕੇਅਰ ਦੇ ਜ਼ਿਆਦਾ ਪੈਸੇ ਜਿਹੜੇ ਖਰਚ ਹੁੰਦੇ ਨੇ। ਆਪਣੇ ਇੰਡੀਆ ਦੇ ਵਿੱਚ ਤਾਂ ਜਿਹੜਾ ਇਹਨਾਂ ਦੇ ਜਿਹੜੀਆਂ ਕਰੋਨਿਕ ਬਿਮਾਰੀਆਂ ਨੇ ਜਿਵੇਂ ਸਟ੍ਰੋਕ ਹੋ ਗਿਆ ਜਾਂ ਆਪਣਾ ਇਹ ਹਾਰਟ ਦੀ ਬਿਮਾਰੀ ਹੋ ਗਈ ਜਾਂ ਹਿਪ ਰਿਪਲੇਸਮੈਂਟ ਹੋ ਗਈ ਜਾਂ ਕੈਂਸਰ ਹੋ ਗਿਆ, ਪ੍ਰਾਈਵੇਟ ਉਹਦਾ ਇਲਾਜ ਕਰਾਉਣਾ ਤਾਂ ਬਹੁਤ ਔਖਾ ਹੈਗਾ, ਕਿਉਂਕਿ ਉੱਥੇ ਇੰਸ਼ੋਰੈਂਸ ਤਾਂ ਹੈ ਨਹੀਂ। ਕੈਂਸਰ ਦੀ ਦਵਾਈ ਜਿਹੜੀ ਖਰੀਦਣੀ ਹੈਗੀ ਹੈ ਜਾਂ ਰੇਡੀਏਸ਼ਨ ਕਰਵਾਉਣੀ ਹੈ, ਇਟਸ ਵੈਰੀ ਐਕਸਪੈਂਸਿਵ। ਡਾਕਟਰ ਸਿੱਧੂ ਤੁਸੀਂ ਯੰਗ ਜਨਰੇਸ਼ਨ ਡਾਕਟਰਸ ਹੈ, ਆਪਣੇ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਆਈ ਐਮ ਨਾਟ ਟਾਕਿੰਗ ਅਬਾਊਟ ਸਾਊਥ ਏਸ਼ੀਅਨ ਪਾਪੂਲੇਸ਼ਨ, ਡਰੱਗਸ ਐਂਡ ਓਵਰਡੋਜ਼ ਦੀ ਜਿਹੜੀ ਪ੍ਰੋਬਲਮ ਬਹੁਤ ਵੱਡੀ ਪ੍ਰੋਬਲਮ ਹੈ, ਉਸ ਦੇ ਬਾਰੇ ਤੁਹਾਡੇ ਕੀ ਖਿਆਲ? ਦੇਖੋ ਜੀ, ਡਰੱਗ ਓਵਰਡੋਜ਼ ਦੀ ਪ੍ਰੋਬਲਮ ਹੈਗੀ ਹੈ। ਹੁਣ ਅਮਰੀਕਾ ਵਿੱਚ ਵੀ ਓਪੀਓਇਡ ਹੈ, ਸੋ ਦੇਰ ਇਜ਼ ਅ ਹਿਊਜ ਓਪੀਓਇਡ ਐਪੀਡੈਮਿਕ ਇਨ ਅਮਰੀਕਾ ਟੂ। ਸੋ ਅਮਰੀਕਾ ਜਿਹੜੀ ਪਾਪੂਲੇਸ਼ਨ ਹੈਗੀ ਹੈ, ਦੁਨੀਆ ਦੀ ਪਾਪੂਲੇਸ਼ਨ ਦੀ 5% ਹੈ, ਪਰ ਇਹ ਓਪੀਓਇਡ ਯੂਜ਼ ਕਰਦੀ ਹੈ। ਇਟ ਯੂਜ਼ 80% ਓਪੀਓਇਡਸ ਆਫ ਦਾ ਹੋਲ ਵਰਲਡ। So opioid problem is a huge in America and I think as anywhere in the world. ਅਤੇ ਅਮਰੀਕਾ ਦੇ ਵਿੱਚ ਵੀ ਹੁਣ ਡਿਫਰੈਂਟ ਸਟੇਟ ਨੇ ਲੈਜਿਸਲੇਸ਼ਨ ਪਾਸ ਕਰ ਰਹੇ ਹੈ ਓਪੀਓਇਡ ਐਪੀਡੈਮਿਕ ਬਾਰੇ। ਐਰੀਜ਼ੋਨਾ ਵਿੱਚ ਰੀਸੈਂਟਲੀ ਸਟੇਟ ਲੈਜਿਸਲੇਸ਼ਨ ਪਾਸ ਹੋਈ ਹੈ ਅੱਜ ਤੋਂ ਸਾਲ ਪਹਿਲਾਂ। ਤਾਂ ਸਾਰੀਆਂ ਸਟੇਟ ਐਕਸ਼ਨ 'ਚ ਆਈਆਂ ਹੋਈਆਂ ਹੈ। ਦੇ ਟਰਾਈਂਗ ਟੂ ਕੱਟ ਡਾਊਨ ਓਪੀਓਇਡਸ। ਡਾਕਟਰ ਵੀ ਇਨਕਰੇਜ ਕਰ ਰਹੇ ਕਿ ਡਾਕਟਰ ਨੂੰ ਓਪੀਓਇਡ ਪ੍ਰਸਕ੍ਰਾਈਬ ਜੁਡੀਸ਼ੀਅਸਲੀ ਕਰੋ। ਅਤੇ ਅਗੇਨ ਇਹ ਆਪਣੀ ਪ੍ਰੋਬਲਮ ਪੰਜਾਬ ਦੇ ਵਿੱਚ ਵੀ ਹੈਗੀ ਹੈ। ਦੇਖੋ ਪੰਜਾਬ ਦੇ ਵਿੱਚ ਹਰ ਜਗ੍ਹਾ ਨਸ਼ਾ, ਹਰ ਟਾਈਪ ਦਾ ਨਸ਼ਾ ਮਿਲ ਰਿਹਾ ਹੈ, ਉੱਥੇ ਕੋਈ ਚੈੱਕ ਨਹੀਂ ਹੈਗਾ। ਚਲ ਜੋ ਵੀ ਹੈ ਕ੍ਰਾਸ ਬਾਰਡਰ ਟਰਾਂਸਫਰ ਹੋ ਰਹੀ ਹੈ, ਕੁਛ ਵੀ ਹੋ ਰਿਹਾ ਹੈ, ਪਰ ਆਈ ਥਿੰਕ ਪ੍ਰੋਬਲਮ ਇਹ ਆਪਣੇ ਦੋਨੇ ਕੰਟਰੀਆਂ ਵਿੱਚ ਹੈਗੀ ਹੈ। ਇੱਥੇ ਗੌਰਮੈਂਟ ਐਡਰੈਸ ਕਰ ਰਹੀ ਹੈ, ਉੱਥੇ ਹਜੇ ਤੱਕ ਆਪਾਂ ਨੂੰ ਕੋਈ ਕੰਕਰੀਟ ਲੱਗ ਨਹੀਂ ਰਿਹਾ ਕਿ ਉੱਥੇ ਇਹ ਪ੍ਰੋਬਲਮ ਐਡਰੈਸ ਹੋ ਰਹੀ ਹੈ। ਡਾਕਟਰ ਕਾਲਰਾ, ਤੁਸੀਂ ਕੀ ਸੋਚਦੇ ਇਹਦਾ ਜਿਹੜਾ ਰੂਟ ਕਾਜ਼, ਵਾਈ ਪੀਪਲ ਗੈਟਿੰਗ ਔਨ ਦ ਡਰੱਗਸ? root cause, like if you look back thousands of years ago, addiction was there. It's not key, but what we are learning about it कि तो कुछ genetic factors है, कुछ personalities है who are more likely to get into addiction. I think ਇਹਦੇ ਨਾਲ ਜ਼ਿਆਦਾ ਮੈਂ ਰੂਟ ਕਾਜ਼ ਨਾਲ ਜ਼ਿਆਦਾ ਮੈਂ ਇਸ ਚੀਜ਼ ਦੀ ਡਿਸਕਸ਼ਨ, ਦਿਸ ਪ੍ਰੋਬਲਮ ਨੀਡ ਕਿ ਥੋੜ੍ਹੀ ਕੰਪੈਸ਼ਨ ਨਾਲ ਡੀਲ ਕਰਨ ਵਾਲੀ ਪ੍ਰੋਬਲਮ ਹੈ। ਜਿੱਥੇ ਅਸੀਂ ਪੰਜਾਬ ਦੇ ਵਿੱਚ ਡਾਇਰੈਕਸ਼ਨ ਲੂਜ਼ ਕਰ ਜਾਂਦੇ ਹਾਂ, ਵੀ ਆਰ ਨਾਟ ਡੀਲਿੰਗ ਇਟ ਵਿਦ ਕੰਪੈਸ਼ਨ, ਵੀ ਆਰ ਡੀਲਿੰਗ ਲਾਈਕ ਜਿਵੇਂ ਇੱਕ ਸੋਸ਼ਲ ਸਟਿਗਮਾ ਕ੍ਰੀਏਟ ਕਰਕੇ ਜਾਂ ਉਸ ਤਰ੍ਹਾਂ ਲਾਈਕ ਉਹਦੇ ਨਾਲ ਕੀ ਹੈ ਕਿ ਇਫ ਯੂ ਟਰੀਟ ਜਿਹੜਾ ਕਿ ਐਡਿਕਟਡ ਹੈ ਇਜ਼ ਅ ਪੇਸ਼ੈਂਟ, ਇਹ ਮਰੀਜ਼ ਆ ਉਹ, ਅਤੇ ਉਹਦੇ ਕੋਲ ਹਰ ਉਹ ਰਾਈਟ ਹੈ ਜਿਹੜਾ ਕਿ ਇੱਕ ਮਰੀਜ਼ ਦੇ ਕੋਲ ਰਾਈਟ, ਇਟ ਹੈਜ਼ ਆਲ ਦ ਰਾਈਟਸ ਆਫ ਦ ਪੇਸ਼ੈਂਟਸ ਰਾਈਟ ਐਂਡ ਹੈਜ਼ ਰਾਈਟ ਟੂ ਸੌਟ ਟਰੀਟਮੈਂਟ। ਐਂਡ if we start approaching it in that direction, I think what we will eliminate from एक social stigma eliminate करना शुरू करिए पहले ਇਹਦੇ ਚੋਂ, ਤੇ forthcoming ਹੋਵੇ। yes governments ਨੂੰ ਥੋੜ੍ਹਾ ਕੰਮ ਕਰਨਾ ਪੈਣਾ ਹੈ, availability ਬੰਦ ਕਰਨੀ ਪੈਣੀ ਹੈ, that's a very big political challenge, cross border like ਤੁਸੀਂ ਕਹਿ ਰਹੇ ਹੋ, that's actually something beyond, but as a medical community ਸਾਨੂੰ mindset change ਕਰਨਾ ਪੈਣਾ ਹੈ। ਸਾਡੇ ਲਈ ਕੰਪੈਸ਼ਨ ਲਿਆਉਣਾ ਪੈਣਾ ਹੈ ਐਡਿਕਸ਼ਨ ਨੂੰ ਅਪਰੋਚ ਕਰਨ ਦੇ ਲਈ। I think that's one change we will need eventually
ਕਿ ਮੈਡੀਕਲ ਸਿਸਟਮ ਦੇ ਵਿੱਚ ਮੇਬੀ ਸਾਰਿਆਂ ਨੂੰ ਰੀਟ੍ਰੇਨ ਕਰੀਏ, ਮੇਬੀ ਐਡਿਕਸ਼ਨ ਦੇ ਵਿੱਚ ਥੋੜ੍ਹੀ ਇੱਕ ਮੈਡੀਕਲ ਨੌਲੇਜ ਵੀ ਥੋੜ੍ਹੀ ਬਿਲਡ ਅਪ ਕਰਨ ਦੀ ਲੋੜ ਹੈ। ਦੇਰ ਆਰ ਪੀਪਲ ਜਿਨ੍ਹਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ। ਸੋ ਇਟਸ ਅ ਮਲਟੀ ਫੈਸਟਡ ਪ੍ਰੋਬਲਮ ਜਿਹਨੂੰ ਪੁੱਛਣਾ। Dr. Softa, I will take the topics to next level because drug addiction ਦੀ ਜਦੋਂ ਗੱਲ ਹੁੰਦੀ ਹੈ mental health ਦਾ issue ਇਹਦੇ ਨਾਲ ਜੁੜਦਾ ਹੈ। Absolutely. Mental health in communities in general, but specifically in South Asian community. There is a lot of misunderstanding and misinformation about mental health. And again, it's about dignity. Not letting people know भी इन्होंने मुंडा कमला हो गया. Right. They don't know it's a bipolar. But they say वो तो पागल है, कमली होगी. हाँ, what are your thoughts? Yeah, you're exactly on the point and right हो कि ਆਪਾਂ ਕਿਉਂਕਿ ਇੰਨੇ ਜ਼ਿਆਦਾ ਐਡਵਾਂਸ ਨਹੀਂ ਸੀਗੇ ਟਾਕਿੰਗ ਅਬਾਊਟ ਸਾਊਥ ਈਸਟ ਏਸ਼ੀਅਨ ਕੰਟਰੀ, ਇੱਕ ਸਟਿਗਮਾ ਸੀਗਾ। ਮੈਨੂੰ ਛੋਟੀ ਜਿਹੀ ਗੱਲ ਯਾਦ ਹੈ ਕਿ ਫਿਰੋਜ਼ਪੁਰ ਵਰਗਾ ਸ਼ਹਿਰ ਜਿੱਥੇ ਕਿ ਜ਼ਿਲ੍ਹੇ ਦੀ 5-7 ਲੱਖ ਆਬਾਦੀ ਹੈਗੀ ਹੈ, ਇੱਕ ਵੀ ਸਾਈਕੀਐਟਰਿਸਟ ਨਹੀਂ ਸੀਗਾ। ਇੱਕ ਬੰਦਾ ਸੀਗਾ, ਉਹ ਵੀ ਜਿਹੜਾ RMP ਸੀਗਾ, ਅਤੇ ਉਹ ਵੀ ਸਿਵਾਏ ਇਲੈਕਟ੍ਰੋ ਕਨਵਲਸਿਵ ਟ੍ਰੀਟਮੈਂਟ ਦੇਣ ਤੋਂ ਕੁਛ ਨਹੀਂ ਕਰਦਾ ਸੀਗਾ। ਇੱਕ ਬੰਦੇ ਨੇ ਪ੍ਰੈਕਟਿਸ ਸ਼ੁਰੂ ਕੀਤੀ, 6 ਮਹੀਨੇ ਬੈਠਾ ਰਿਹਾ, ਉਹਦੇ ਕੋਲ ਕੋਈ ਪੇਸ਼ੈਂਟ ਨਹੀਂ ਆਇਆ। ਜਿਹੜੇ 2-4 ਪੇਸ਼ੈਂਟ ਆਏ ਨਾ, ਉਹਦੀ ਬੈਕ ਡੋਰ ਤੋਂ ਆਏ। ਸੋ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਅਸੀਂ ਮੈਂਟਲ ਡਿਜ਼ੀਜ਼ ਨੂੰ ਇੱਕ ਸਟਿਗਮਾ ਜਾਂ ਟਬੂ ਉਹ ਬਣਾ ਕੇ ਰੱਖਿਆ ਹੋਇਆ ਹੈਗਾ, ਜਦਕਿ ਮੈਂਟਲ ਡਿਜ਼ੀਜ਼ ਇਜ਼ ਨਾਟ ਡਿਫਰੈਂਟ ਦੈਨ ਡਾਇਬੀਟੀਜ਼। ਜੇ ਆਪਣਾ ਪੈਂਕਰੀਆਜ਼ ਇਨਸੂਲਿਨ ਬਣਾਉਣਾ ਘੱਟ ਕਰ ਦਿੰਦਾ ਹੈਗਾ ਜਾਂ ਬਣਾਉਣਾ ਬੰਦ ਕਰ ਦਿੰਦਾ ਹੈ, ਜਿਸ ਤਰ੍ਹਾਂ ਆਪਾਂ ਨੂੰ ਡਾਇਬੀਟੀਜ਼ ਹੋ ਜਾਂਦੀ ਹੈਗੀ ਹੈ, ਉੱਦਾਂ ਜਿਹੜੇ ਨਿਊਰੋ ਟਰਾਂਸਮਿਟਰ ਹੈਗੇ ਆ ਸੈਰੋਟੋਨਿਨ, ਨੋਰਐਪਿਨੇਫ੍ਰਿਨ, ਇਹ ਸਾਰੇ ਸੇਮ ਹੀ ਚੀਜ਼ ਹੈਗੀ ਹੈ। ਇਟਸ ਨਾਟ ਡਿਫਰੈਂਟ। ਪਰ ਸਾਡਾ ਜਿਹੜਾ ਮਾਈਂਡ ਸੈਟ ਹੈਗਾ ਉਹ ਇਹ ਹੈ ਕਿ ਵੀ ਉਹਨਾਂ ਦਾ ਮੁੰਡਾ ਕਮਲਾ ਹੋ ਗਿਆ ਜੀ, ਜਾਂ ਹੋਰ ਨਹੀਂ ਕੁਛ ਟਰਮ ਆਉਂਦੀ, ਉਹਦੇ 'ਚ ਤਾਂ ਭੂਤ ਆ ਗਿਆ ਜੀ, So and the social stigma, this miseducation actually deprives the patient of a treatment. And proper treatment. Proper treatment, and something which can be treated Right. properly may actually totally right, be because sort ਉਹ ਸਮਝਦੇ ਕਿ ਆ ਬੰਦਾ ਜਿਹੜਾ ਇੱਦਾਂ ਹੋ ਗਿਆ, ਆਪਣੀ ਇਕੱਲੀ ਕਮਿਊਨਿਟੀ 'ਚ ਨਹੀਂ। ਯੂ ਵਿਲ ਬੀ ਸਰਪ੍ਰਾਈਜ਼ਡ, ਅਫਰੀਕਨ ਅਮਰੀਕਨ ਦੇ ਵਿੱਚ ਵੀ ਜਿਹੜਾ ਬੰਦਾ ਡਿਪਰੈਸਡ ਹੋ ਜਾਂਦਾ ਨਾ, ਉਹਨੂੰ ਇਹ ਸਮਝ ਜਾਂਦਾ ਹੈ ਕਿ ਇਹਦੇ 'ਤੇ ਇੱਕ ਰੱਬ ਦਾ ਕੋਈ ਉਹ ਹੈਗਾ, ਕਹਿਰ ਹੈਗੀ ਹੈ। ਸੋ ਸਾਡੀ ਬੇਸਿਕ ਕਾਨਸੈਪਟ ਜਿਹੜੀ ਹੈਗੀ ਹੈ ਨਾ, ਉਹ ਡਿਫਰੈਂਟ ਹੈਗੀ ਹੈ ਕੰਪੇਅਰ ਟੂ ਵੈਸਟਰਨ ਕੰਟਰੀਜ਼। ਇੱਥੇ ਮੇਰੇ ਖਿਆਲ ਹੈ 40% ਪਾਪੂਲੇਸ਼ਨ ਮੇਰੇ ਪੇਸ਼ੈਂਟ ਦੀ ਦੇ ਆਰ ਔਨ anti-anxiety or antidepressants. They have no shame coming to doctor and telling doc I feel depressed. Dr. Sharma, ਤੁਸੀਂ ਵੀ ਇਸ ਏਰੀਆ ਦੇ ਵਿੱਚ ਕਾਫੀ ਤੁਹਾਡੀ ਨੌਲੇਜ ਹੈਗੀ, ਐਕਸਪਰਟ ਹੈਗੇ ਹੋ। ਇਸ ਕੁਐਸਚਨ ਦੇ ਨਾਲ ਜਿਹੜਾ ਮੈਂ ਜੁੜਦਾ ਕੁਐਸਚਨ ਪੁੱਛਣਾ, ਐਂਡ ਲੋਟ ਆਫ ਪੀਪਲ ਸੇ ਓਪਨਲੀ ਆਊਟਸਾਈਡ ਦੈਟ ਜਿਹੜਾ ਡਰੱਗ ਤੇ ਐਡਿਕਸ਼ਨ ਹੈ ਇਟਸ ਵੈਰੀ ਰੈਂਪਟ ਇਨ ਅ ਮੈਡੀਕਲ ਪ੍ਰੋਫੈਸ਼ਨ। ਸੋ ਇਹ ਦੋ ਟੌਪਿਕ ਆਪਾਂ ਐਡਰੈਸ ਕਰਨੇ। So drug addiction in American population, as everybody told, is secondary to multiple causes. One is like a drug coming out of the borders, and then people are not employed properly. Socioeconomic status is one. This socioeconomic status and drug crossing the border is common even in our India, especially in Punjab, because it has very important thing. The person who's doing a job in America and Canada, rules are very strict. So, and it may be strict in India too, but the implementation is a problem. If over here we, like if when we are driving we cannot drink, there is alcohol level which can be tested, and everybody who's in profession and who has to do a job, he knows if I lose a license I cannot drive. So the people follow the rules. The biggest problem as compared to Western countries to India is there are rules over there, but we do not implement it properly. ਡਾਕਟਰ ਸ਼ਰਮਾ, ਮੈਂ ਤੁਹਾਨੂੰ ਇੱਕ ਕੁਐਸਚਨ ਇਹ ਪੁੱਛਣਾ, ਐਨੀਬਡੀ ਕੈਨ ਐਡਰੈਸ ਦੈਟ। ਜਿਹੜੀ ਡਰੱਗ ਓਵਰਡੋਜ਼ ਵਰਡ ਯੂਜ਼ ਕੀਤਾ ਜਾਂਦਾ, ਹਾਊ ਕੈਮੀਕਲੀ that can be poisonous, or how you describe it as in medical terms? So drug overdose is considered, nobody wants to die unless one person try to commit suicide. Drug overdose is never done intentionally. The people does not know it, but when the people are frustrated with drugs and there are so many
compound. The one of the biggest cause of death in America is drug overdoses, like combo medication. When they take anti-anxiety medication, when they take pain medications, and they are tired in the evening and they take one glass of wine or two, so it occurs. So it's mostly unintentional. It's not like this. The other is misuse. Misuse is they try to inject the medications and the drugs which are coming, especially in America, the biggest death is they are putting a fentanyl in it. And that fentanyl thing is, it is coming from outside, it is not properly dosed or something, and people think they will be okay, but they don't know the chemical nature. And ਡਾਕਟਰ ਮਾਨ, ਜਿਹੜੀ ਇਹ ਆਪਣੇ ਡਾਕਟਰ ਸ਼ਰਮਾ ਗੱਲ ਕਰ ਰਹੇ ਆ, ਇਹ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਇੱਕ ਤਰ੍ਹਾਂ ਦੀ, ਇੱਕ ਤਾਂ ਤੁਸੀਂ ਜਵਾਬ ਦੇਣਾ ਹੈਗਾ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਇਹ ਸੁਣਨ ਚ ਆ ਰਿਹਾ ਕਿ ਉੱਥੇ ਕਿਉਂਕਿ ਯੂ ਹੈਵ ਅ ਈਜ਼ੀ ਐਕਸੈਸ ਟੂ ਆਲ ਦ ਮੈਡੀਕੇਸ਼ਨ ਐਂਡ there is abuse of that and when it becomes an addiction then it creates a dependency. Your thoughts? ਵੈਲ ਜਿਹੜੀ ਡਰੱਗ ਯੂਜ਼ ਕਰਦੇ ਨੇ, ਇੱਕ ਤਾਂ ਹੈਗਾ ਨਾ ਰੈਗੂਲਰ ਜਿਹੜੇ ਖਾਸ ਪਰਪਸ ਵਾਸਤੇ ਅਸੀਂ ਡਰੱਗ ਲੈਂਦੇ ਹਾਂ, ਉਹ ਡਿਫਰੈਂਟ ਚੀਜ਼ ਹੈਗੀ ਹੈ। ਜਿਹੜੇ ਡਰੱਗ ਲੈਂਦੇ ਨੇ ਰਿਕ੍ਰੀਏਸ਼ਨ ਵਾਸਤੇ, they want to take this drug to get high. So mainly ਇਹ ਦੇਖਿਆ ਗਿਆ ਵੀ ਜਿਹੜੇ ਬੰਦੇ ਨੂੰ ਐਡਿਕਸ਼ਨ ਹੋ ਜਾਂਦੀ ਹੈ, they want to become high and then higher and they want to more effect and more effect. So ਜਦੋਂ ਉਹ ਯੂਜ਼ ਕਰਦੇ ਨੇ illicit drugs ਜਿਹੜੀਆਂ ਅਵੇਲੇਬਲ ਨੇ on the street drugs ਨੇ, ਉਹ ਜਦੋਂ ਬਾਹਰੋਂ ਜਿਹੜੀਆਂ ਆਉਂਦੀਆਂ ਨੇ, ਜਿਵੇਂ ਡਾਕਟਰ ਸ਼ਰਮਾ ਨੇ ਕਿਹਾ ਫੈਂਟਨਲ ਜਾਂ ਕਾਰਫੈਂਟਨਲ ਹੈਗੀ, ਕਾਰਫੈਂਟਨਲ ਇਜ਼ ਫॉर ਦ ਐਲੀਫੈਂਟਸ ਟੂ ਬੀ ਨਾਕਡ ਆਊਟ। ਜਦੋਂ ਉਹਦੀ ਥੋੜ੍ਹੀ ਜਿਹੀ ਵੀ ਡੋਜ਼ ਦੂਸਰੀ ਕਿਸੇ ਜਿਹੜੇ ਸਟਿਮੂਲੈਂਟ ਨੇ ਜਾਂ ਦੂਜੀਆਂ ਦਵਾਈਆਂ ਲੈਂਦੇ ਨੇ ਲੋਕ ਔਨ ਦਾ ਸਟਰੀਟ, ਉਹਦੇ 'ਚੋਂ ਮਿਕਸ ਕਰ ਦਿੰਦੇ ਨੇ, ਦੈਟਸ ਨਾਟ ਫਾਰ ਹਿਊਮਨਸ, ਯੂ ਕੈਨ ਡਾਈ ਵਿਦ ਵਨ ਡੋਜ਼। ਉਹਦਾ ਤਾਂ ਇੰਨਾ ਹੈਗੀ ਆ ਉਹ ਪੋਇਜ਼ਨਸ, ਜਿਹੜੇ ਪੁਲਿਸ ਵਾਲੇ ਜਦੋਂ ਉਹਨੂੰ ਪਕੜਦੇ ਨੇ, ਜੇ ਉਹਨੂੰ ਹੱਥ ਵੀ ਲਾ ਲੈਣ, ਦੇ ਗੈਟ ਓਵਰਡੋਜ਼ਡ। So they have to use their gloves, ਇੰਨੀ ਪਾਵਰਫੁਲ ਹੈਗੀ ਆ, that's not for human use, or that's for some other use। ਉਹ ਆਈ ਜਾ ਰਹੀ ਹੈ ਬਾਹਰੋਂ, ਇੱਥੇ ਉਹ ਮਿਕਸ ਕਰੀ ਜਾਂਦੇ ਨੇ ਤਾਂ ਕਿ they want to make other things, like if they mix with like say oxycodone, so they will mix it with oxycodone so the pill becomes more effective, ਪਰ ਉਹ ਹੈ ਹੀ ਇੰਨੀ ਸਟਰੋਂਗ ਜਿਹਦੇ ਨਾਲ ਉਹਦੇ ਨਾਲ ਫਿਰ ਬੰਦਿਆਂ ਦੀ ਓਵਰਡੋਜ਼ ਹੋ ਕੇ ਡੈਥ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਬੰਦਿਆਂ ਨੂੰ ਐਡਿਕਸ਼ਨ ਹੋਈ ਹੈ ਉਹਨਾਂ ਦਾ ਤਾਂ ਇੱਕੋ ਹੀ ਇਲਾਜ ਹੈ, ਡੀ-ਐਡਿਕਸ਼ਨ, ਡੀਟੌਕਸੀਫਿਕੇਸ਼ਨ। ਜਿਹੜੇ ਟ੍ਰੇਨਡ ਕਲੀਨਿਕ ਨੇ, ਟ੍ਰੇਨਡ ਸੈਂਟਰ ਨੇ, ਉੱਥੇ ਜਾ ਕੇ ਫਿਰ ਉਹਨਾਂ ਨੂੰ ਇਨ ਪੇਸ਼ੈਂਟ ਰੱਖ ਕੇ ਅਤੇ ਸਾਈਕੋਥੈਰੇਪੀ ਵਗੈਰਾ ਦੇ ਕੇ ਇੱਦਾਂ ਹੀ ਠੀਕ ਕੀਤੇ ਜਾ ਸਕਦੇ ਆ। ਬਾਕੀ ਤਾਂ ਉਹ ਜਿਹੜਾ ਡਿਮਾਂਡ ਐਂਡ ਸਪਲਾਈ ਦਾ ਰਹਿਣੀ, ਇਹ ਅੱਜ ਦੀ ਨਹੀਂ, ਇਹ ਬੜੀ ਦੇਰ ਦੀ ਚੱਲਦੀ ਜਾਂਦੀ ਹੈ, ਸਾਰੇ ਕੰਟਰੀ 'ਚ ਹੈਗੀ ਹੈ। ਉਹ ਬੜੇ ਪਾਵਰਫੁਲ ਜਿਹੜੇ ਕਾਰਟਲ ਨੇ ਇਹਨਾਂ ਦੇ ਪਿੱਛੇ, ਇਹ ਕਦੇ ਵੀ ਨਹੀਂ ਬੰਦ ਹੋਣੀ ਗੀ, ਕੰਟਰੋਲ ਕੀਤੀ ਜਾ ਸਕਦੀ, ਬਟ ਵਿਲ ਨੈਵਰ ਗੋ ਅਵੇ। So, guys, we are pretty much end part of our interview. We had a very good discussion, and what I will do is I will give each of you 2 minutes. You free to mention anything, and one thing I want you to address, well, your association and what you're doing and what the doctor can do good for the community in general. I will start with Dr. Sarab. ਵੈਲ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਪਟਿਆਲਾ ਹੈਲਥ ਫਾਊਂਡੇਸ਼ਨ ਦੀ, ਅਤੇ ਡਾਕਟਰਾਂ ਦੀ ਇਨਵੋਲਵਮੈਂਟ, ਜਿਵੇਂ ਡਾਕਟਰ ਚੱਠਾ ਨੇ ਪਹਿਲਾਂ ਕਿਹਾ ਵੀ ਸਾਡੀ ਅਸੀਂ ਬਣਾ ਤਾਂ ਲਈ ਪਟਿਆਲਾ ਹੈਲਥ ਫਾਊਂਡੇਸ਼ਨ, ਅਤੇ ਪਟਿਆਲਾ ਹੈਲਥ ਫਾਊਂਡੇਸ਼ਨ ਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਡਾਕਟਰਸ ਵੀ ਨੇ, ਉਹਨਾਂ ਦੀ ਪਾਰਟਿਸਪੇਸ਼ਨ ਥੋੜ੍ਹੀ ਜਿਹੀ ਘੱਟ ਹੈ, ਅਤੇ ਸਾਡਾ ਇਹ ਮਤਲਬ ਫਰਜ਼ ਬਣਦਾ ਵੀ ਅਸੀਂ ਹੋਰ ਵੀ ਜਿੰਨੇ ਵੀ ਲੋਕ ਜਿਹੜੇ ਅਸੀਂ ਸਾਡੀ ਜਾਣ ਪਛਾਣ, ਸਾਡੇ ਫਿਜ਼ੀਸ਼ੀਅਨ ਫਰੈਂਡਸ ਨੇ ਜਾਂ ਕਾਲੀਗਸ, ਜਿਨ੍ਹਾਂ ਨੂੰ ਵੀ ਤੁਸੀਂ ਮਿਲ ਸਕਦੇ ਹੋ, ਅਤੇ ਉਹਨਾਂ ਨੂੰ ਅਸੀਂ ਅਪਰੋਚ ਕਰੀਏ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਪਟਿਆਲਾ ਹੈਲਥ ਫਾਊਂਡੇਸ਼ਨ ਔਰ ਇਹੋ ਜਿਹੀਆਂ ਜਿਹੜੀਆਂ ਹੋਰ ਐਸੋਸੀਏਸ਼ਨ, ਜਿਹੜੇ ਚੈਰੀਟੇਬਲ ਆਰਗੇਨਾਈਜੇਸ਼ਨਸ ਹੈਗੀਆਂ, ਵੀ ਉਹਨਾਂ 'ਚ ਆਪਾਂ ਜ਼ਿਆਦਾ ਪਾਰਟਿਸਪੇਸ਼ਨ ਬਣਾਈਏ। ਮੈਡੀਕਲ ਬਿਜ਼ਨਸ ਸਾਡਾ, ਵੀ ਆਲ ਨੋ ਵਾਟ ਟੂ ਡੂ, ਪਰ ਜਿਹੜਾ ਆਹ ਦੂਜਾ ਬਿਜ਼ਨਸ ਹੈ, ਇਹ ਤਾਂ ਤੁਹਾਨੂੰ ਪਤਾ ਵੀ ਉਦੋਂ ਹੀ ਹੋਣਾ ਜਦੋਂ ਕੁਝ ਵਾਲੰਟੀਅਰਸ ਇਹਨੇ, ਜਿਵੇਂ ਡਾਕਟਰ ਚੱਠਾ ਨਿਕਲੇ ਨੇ, ਇਹੋ ਜਿਹੇ ਵਾਲੰਟੀਅਰ ਜਿਹੜੇ ਹੋਰ ਅਸੀਂ ਫਿਊਚਰ ਦੇ ਵਿੱਚ ਪੈਦਾ ਕਰਦੇ ਰਹੀਏ, ਅਤੇ ਇਹੋ ਜਿਹਾ ਜਿਹੜਾ ਚੈਰੀਟੇਬਲ ਵਰਕ ਹੈ ਉਹ ਕਰਦੇ ਰਹੀਏ। ਆਪਣੇ ਪੰਜਾਬ ਦੇ ਵਿੱਚ, ਪਟਿਆਲੇ ਦੇ ਵਿੱਚ, ਇਹ ਜਿਹੜੀ ਪਟਿਆਲਾ ਹੈਲਥ ਫਾਊਂਡੇਸ਼ਨ ਹੈ, ਅਸੀਂ ਉੱਥੋਂ ਦੇ ਜਿਹੜੇ ਵਾਲੰਟੀਅਰ ਸੀਗੇ ਪਟਿਆਲੇ ਦੇ ਵਿੱਚ, ਕੁਝ ਫਿਜ਼ੀਸ਼ੀਅਨ ਸਾਡੇ ਜਿਹੜੇ ਕਲੋਜ਼ ਫਰੈਂਡਸ, ਅਤੇ ਉਹਨਾਂ ਨੂੰ ਅਸੀਂ ਮਿਲੇ, ਉਹਨਾਂ ਦਾ ਉਹ ਆਪ ਵੀ ਖੁਦ ਉੱਥੇ ਚੈਰੀਟੇਬਲ ਵਰਕ ਬਹੁਤ ਕਰਦੇ ਆ, ਅਤੇ ਉਹਨਾਂ ਨੂੰ ਅਪਰੋਚ ਕੀਤਾ ਅਤੇ ਉਹਨਾਂ ਨੂੰ ਅਸੀਂ ਇਨਵੋਲਵ ਕੀਤਾ। ਸੋ ਪਟਿਆਲਾ ਹੈਲਥ ਫਾਊਂਡੇਸ਼ਨ US ਚੈਪਟਰ ਅਤੇ ਪਟਿਆਲਾ ਹੈਲਥ ਫਾਊਂਡੇਸ਼ਨ ਪਟਿਆਲਾ ਚੈਪਟਰ ਜਿਹੜੇ ਆ, ਇਹ ਦੇ ਵਰਕ ਇਨ very much together and try to do all these charitable activities together. Thank you. Dr. Softa. ਸੇਮ ਡਾਕਟਰ ਜਗਵਿੰਦਰ ਦੀ ਲਾਈਨਾਂ 'ਤੇ ਕਿ ਮੈਂ ਇਹੀ ਰਿਕੁਐਸਟ ਕਰਾਂਗਾ ਕਿ
ਇੱਦਾਂ ਦੀਆਂ ਮੀਟਿੰਗਸ ਦੇ ਥਰੂ ਅਸੀਂ ਐਜੂਕੇਟ ਕਰੀਏ ਲੋਕਾਂ ਨੂੰ, ਪੈਸੇ ਇਕੱਠੇ ਕਰੀਏ ਤਾਂ ਕਿ ਜਦ ਤੱਕ ਸਾਡਾ ਮੁਲਕ ਉਸ ਲੈਵਲ 'ਤੇ ਨਹੀਂ ਆਉਂਦਾ ਤੇ ਅਸੀਂ ਉਹਦੇ ਇਨਫਰਾਸਟਰਕਚਰ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੀਏ ਤੇ ਹੋਰ ਪਾਰਟਿਸਿਪੇਸ਼ਨ ਜਿਹੜੀ ਹੈਗੀ ਹੈ ਆਪਣੀ ਐਲੂਮੀਨਾਈ ਦੀ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਆਪਾਂ ਐਤਕੀ ਵਾਰੀ ਕੀਤਾ ਹੈਗਾ 10 ਬੰਦੇ ਨਵੇਂ ਆਏ ਹੈਗੇ ਆ, ਰਾਈਟ। ਸੋ ਵੀ ਨੀਡ ਟੂ ਆ ਜਿਹੜੀ ਪਰੰਪਰਾ ਹੈਗੀ ਹੈ ਇਹਨੂੰ ਚਲਾਉਣ ਦੀ ਲੋੜ ਹੈਗੀ ਹੈ ਤੇ ਇਹਦੇ ਥਰੂ ਪੈਸੇ ਇਕੱਠੇ ਕਰਕੇ ਇਕੱਲੇ ਪੈਸੇ ਹੀ ਨਹੀਂ, ਅਸੀਂ ਐਜੂਕੇਸ਼ਨ ਜਿਹੜੀ ਹੈਗੀ ਹੈ, ਅੱਜ ਤੁਸੀਂ ਡਾਕਟਰ ਇੰਦਰਵੀਰ ਦਾ ਵੀ ਦੇਖਿਆ ਹੋਣਾ ਲੈਕਚਰ, ਕਿ ਟੈਕਨੋਲੋਜੀ ਵੀ ਆਪਣੇ ਮੁਲਕ ਨੂੰ ਦੇ ਸਕੀਏ ਕਿਸੇ ਤਰੀਕੇ ਨਾਲ। ਮੇਰਾ ਇਹ ਵਿਜ਼ਨ ਹੈਗਾ ਜੀ। ਡਾਕਟਰ ਚੱਠਾ। Man, I'm excited about one thing. I want to see what will the effect of marijuana or weed on other these entertainment stuff. Already they think that use of alcohol is falling with that. So what would be its effect on pain management? I think this is a very good experiment we have to look into. When it is made, every state can have that. What would be its impact? ਕਿਉਂਕਿ ਆਈ ਰਿਮੈਂਬਰ ਜਦੋਂ ਮੈਂ ਛੋਟਾ ਹੁੰਦਾ ਸੀ, ਇਹ ਪਿੰਡਾਂ ਵਿੱਚ ਮੈਰੀਜੂਆਨਾ ਤੇ ਵੀਡ ਈਵਨ ਗੁਰਦੁਆਰਿਆਂ ਵਿੱਚ ਸ਼ਰਦਾਈ ਬਣਾਉਂਦੇ ਸੀ। ਸੋ ਲਾਰਜ ਨੰਬਰ ਆਫ ਪੀਪਲ ਵੁੱਡ ਯੂਜ਼ਿੰਗ ਈਵਨ ਇਨ ਦੋਜ਼ ਡੇਜ਼, ਐਂਡ ਆਈ ਹੈਵ ਅ ਫੀਲਿੰਗ that it might reduce some of the hard drugs. Already we see alcohol use is down. Some companies are going to mix with beer. So this is experiment which mankind is doing now in the West. We'll see what happens with it. And secondly, we're talking about old age. I'm in that category. I can only tell you one thing, that American expectations of patients are very high. They read material, they read watch TV, they think there's a cure for everything. Secondly, I myself, I many times feel guilty. I have insurance. I can go anywhere. But am I really that sick that I should go to emergency room? Or can I wait for 2 days more? But I, being a physician with the outlook of that kind, think, but an ordinary man, even he gets a minor thing, he says, I want MRI scan for my headache. So expectations of society, and this insurance makes it worse. People overutilize it. So I want to request all my younger generation people that ਜਿਹੜਾ ਬੂਟਾ ਡਾਕਟਰ ਸਾਹਿਬ ਨੇ ਲਗਾਇਆ, ਇਹਨੂੰ ਅਸੀਂ ਵੱਡਾ ਕਰਕੇ ਇਹਦੇ ਇੰਨੇ ਫਲ ਫਰੂਟ ਬੀਜੀਏ ਕਿ ਨੈਕਸਟ ਜਨਰੇਸ਼ਨ ਆਹ ਪਾਰਟਿਸਿਪੇਟ। ਸੋ ਆਈ ਰਿਕੁਐਸਟ ਔਨ ਦਿਸ ਪਲੇਟਫਾਰਮ the people not only from Patiala, from Amritsar, other medical schools, they should try to attach with some sister organizations so that we should, as a doctor, we should do the best, not only for this country, for our alma mater too. At the same time, I also want to tell lot of other states, they are doing lot of other work on charity ways, but we as Punjabi doctors individually, we are very, very successful, but we are doing less charity work for people in living in America and Canada. We can do similar type of work while we are here. So find some common platform where we can see the free service, we can give free services to the people in America and Canada. And in Canada, there's a lot of waitage time over there and something. So by doing free service like this, we can address their specialist needs too. Dr. Man. ਜਿੱਥੋਂ ਤੱਕ ਹੈਲਥ ਕੇਅਰ ਡਿਲੀਵਰੀ ਦਾ ਤੇ ਆਮ ਜਨਤਾ ਦੀ ਹੈਲਥ ਦਾ ਤਾਲੁਕ ਹੈ, ਇਹ ਜ਼ਰੂਰੀ ਨਹੀਂ ਵੀ ਸਾਰੇ ਬੰਦਿਆਂ ਨੂੰ ਕੈਟ ਸਕੈਨ ਕੀਤੇ ਜਾਣ, MRI ਕੀਤੇ ਜਾਣ, ਜਾਂ ਦੇ ਹੈਵ ਟੂ ਹੈਵ ਦ ਬੈਸਟ ਡਰੱਗ ਜਾਂ ਬੈਸਟ ਆਪਰੇਸ਼ਨਸ। ਜਿਹੜੀਆਂ ਜੇ ਤੁਸੀਂ ਇਹ ਡੇਟਾ ਦੇਖੋ, ਜਿਹੜੇ ਬੰਦੇ ਲੌਂਗੈਸਟ ਰਹਿੰਦੇ ਨੇ, ਜਿਨ੍ਹਾਂ ਦੀ ਉਮਰ ਸਭ ਤੋਂ ਜ਼ਿਆਦਾ ਹੈ, ਉਹ ਕਿਹੜੇ ਕਿਹੜੇ ਫੈਕਟਰ ਨੇ? ਉਹਦੇ 'ਚੋਂ ਜਿਹੜੇ ਬਿਮਾਰੀਆਂ ਵਾਲਾ ਜਿਹੜੇ ਕੋਈ ਫੈਕਟਰ ਨੇ ਉਹ ਬਹੁਤ ਥੱਲੇ ਨੇ। ਉੱਪਰ ਕਿਹੜਾ ਫੈਕਟਰ ਹੈਗਾ? ਕਿੰਨੇ ਐਕਟਿਵ ਨੇ, ਉਹ ਹੈਪੀ ਹੈ ਕਿ ਨਹੀਂ, ਉਹਦੇ 'ਤੇ ਕਿੰਨੇ ਸੋਸ਼ਲ ਕੰਟੈਕਟ ਕਿੰਨੇ ਨੇ, ਐਕਸਰਸਾਈਜ਼ ਕਰਦੇ ਕਿ ਨਹੀਂ, ਪਰਮਾਨੈਂਟ ਦੋਸਤ ਕਿੰਨੇ ਨੇ। ਆਹ ਪਹਿਲੇ 5-6 'ਚ ਆਹ ਆਉਂਦੇ ਨੇ, ਜਿਹੜੀ ਡਾਇਬਟੀਜ਼ ਪਤਾ ਨਹੀਂ 8ਵੇਂ ਨੰਬਰ 'ਤੇ ਆਉਂਦੀ। ਸੋ ਉਹ ਜਿਹੜੀਆਂ ਚੀਜ਼ਾਂ ਪਹਿਲਾਂ ਕਾਮਨ ਸੀ ਜਦੋਂ ਹੈਲਥ ਕੇਅਰ ਨਹੀਂ ਹੁੰਦੀ ਸੀ, ਉਹ ਅਜੇ ਵੀ ਟਰੂ ਨੇ। ਐਕਸਰਸਾਈਜ਼ ਅਜੇ ਵੀ ਟਰੂ ਹੈਗੀ ਆ, ਫਰੈਂਡਸ਼ਿਪ ਅਜੇ ਵੀ ਟਰੂ ਹੈ। ਜਿਹੜੇ ਬੰਦੇ ਘਰ ਰਹਿੰਦੇ ਨੇ, ਸੋਸ਼ਲ ਸਟਰਕਚਰ ਉਹਨਾਂ ਦਾ ਚੰਗਾ ਹੈ, ਉਹ ਅਜੇ ਵੀ ਉਵੇਂ ਉਹਦਾ ਇਫੈਕਟ ਹੈਗਾ। ਜਿਨ੍ਹਾਂ ਨੂੰ ਸੋਸ਼ਲ ਸਟਰੈਸ ਘੱਟ ਹੈਗੀ ਹੈ, ਐਂਗਜ਼ਾਇਟੀ ਘੱਟ ਹੈਗੀ ਹੈ,
ਫੈਮਿਲੀ ਸਟਰਕਚਰ ਹੈਗਾ ਉਹ ਪਹਿਲੇ 5-6 ਨੰਬਰਾਂ ਤੇ ਉਹ ਹੀ ਆਉਂਦੇ ਨੇ। ਵੈਰੀ ਵੈਲ ਸੈਡ ਡਾਕਟਰ ਮਾਨ, ਮਤਲਬ ਜਿਹੜੇ ਇਹਨਾਂ ਨੇ ਵਿਚਾਰ ਦੱਸੇ ਆ, ਕਿਉਂਕਿ ਜਿਹੜੀ ਹੈਪੀਨੈਸ ਜਿਹੜੀ ਹੈਗੀ ਹੈ ਉਹ ਮਤਲਬ ਟੌਪ ਨੌਚ ਹੈ। ਐਂਡ ਵਨਸ ਪੀਪਲ ਹੈਵ ਏ ਹੈਪੀ ਲਾਈਫ, ਐਕਟਿਵ ਲਾਈਫ, ਆਈ ਥਿੰਕ ਦੈਨ the diseases goes in the bottom. Dr. Sovta, you want to add something? ਜੀ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਰੀਸੈਂਟਲੀ ਆਰਟੀਕਲ ਪੜ੍ਹਿਆ ਹੋਇਆ ਸੀਗਾ, ਆਹੀ ਜਿਹੜੀ ਗੱਲ ਡਾਕਟਰ ਮਾਨ ਕਹਿ ਰਹੇ ਹੈਗੇ ਹੈ ਕਿ ਹੈਪੀਨੈਸ ਐਂਡ ਫਰੈਂਡਸ ਦਾ ਹੋਣਾ, ਆਈ ਵਾਸ ਟੋਟਲੀ ਸਰਪ੍ਰਾਈਜ਼ਡ ਕਿ ਬਿਮਾਰੀਆਂ ਜਿਹੜੀਆਂ ਸੀਗੀਆਂ ਉਹ 6ਵੇਂ-7ਵੇਂ ਨੰਬਰ ਤੇ ਸ਼ੁਰੂ ਹੁੰਦੀਆਂ ਗਈਆਂ। And that's why you guys get together every year. ਹਾਂਜੀ, ਫਰੈਂਡਸ਼ਿਪ ਦਾ ਉਹਦੇ 'ਚ ਇੰਨਾ ਵੱਡਾ ਸੀਗਾ ਕਿ ਟਰੂ ਫਰੈਂਡ ਹੋਣੇ, ਸੋ ਦੈਟ ਕਿ ਤੁਸੀਂ ਕੋਈ ਤੁਹਾਡੇ ਕੋਲ ਕੋਈ ਬੰਦਾ ਹੈਗਾ ਜਿਹਨੂੰ ਆਪਾਂ ਦਿਲ ਦੀ ਤੁਸੀਂ ਗੱਲ ਕਰ ਸਕਦੇ ਹੋ, ਕਮਿਊਨੀਕੇਟ ਕਰ ਸਕਦੇ ਹੋ। Alumni, that's why you need to come to this meeting, so you will live longer. Dr. Chittagani, I'm getting old. He's not getting old because he has been coming to this organization for 30 plus years. Dr. Sidhu, Very true. your final comments. ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਦੇਖੋ ਜੀ ਜਿਹੜਾ ਆਪਣਾ ਇੰਡੀਆ ਹੈ, ਆਪਣਾ ਪੰਜਾਬ ਹੈ, ਉਹ ਆਪਣੀ ਬੇਸਿਕਲੀ ਮਾਂ ਆਪਣੀ ਨੂੰ ਜੰਮਿਆ, ਠੀਕ ਹੈ। ਆਪਾਂ ਅਮਰੀਕਾ 'ਚ ਆਏ ਹਾਂ, ਇਹ ਆਪਾਂ ਨੂੰ ਪਾਲਣ ਪੋਸ਼ਣ ਵਾਲੀ ਇਹ ਵੀ ਆਪਣੀ ਮਾਂ ਹੈ, ਠੀਕ ਹੈ। ਆਪਾਂ ਐਜ਼ ਐਨ ਆਰਗੇਨਾਈਜੇਸ਼ਨ ਸਾਰੇ ਡਾਕਟਰਸ, ਸਾਰੇ ਇੰਡੀਅਨ ਜਿਹੜੇ ਇੱਥੇ ਹੈਗੇ ਆ, ਆਪਾਂ ਸਾਰੇ ਇੰਡੀਆ ਬਾਰੇ ਬਹੁਤ ਸੋਚਦੇ ਹਾਂ, ਪਰ ਆਪਾਂ ਅਮਰੀਕਾ ਬਾਰੇ ਆਈ ਥਿੰਕ ਆਪਾਂ ਥੋੜ੍ਹਾ ਘੱਟ ਸੋਚਦੇ ਹਾਂ। ਡਾਕਟਰ ਕੁਮਾਰ ਨੇ ਵੀ ਇਹੀ ਗੱਲ ਕਹੀ ਹੈ, ਮੈਂ ਵੀ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਡੈਫੀਨਿਟਲੀ ਆਪਾਂ ਨੂੰ ਕੰਟਰੀਬਿਊਟ ਇੰਡੀਆ ਦੇ ਲਈ ਕੰਟਰੀਬਿਊਟ ਕਰਨਾ ਚਾਹੀਦਾ ਹੈ, ਪਰ ਆਪਾਂ ਨੂੰ ਅਮਰੀਕਨ ਸੋਸਾਇਟੀ ਲਈ ਵੀ ਕੰਟਰੀਬਿਊਟ ਕਰਨਾ ਚਾਹੀਦਾ ਹੈ ਸਾਰਿਆਂ ਨੂੰ, ਠੀਕ ਹੈ। ਬਸ ਇਹੀ ਰਿਸਪੋਂਸੀਬਿਲਿਟੀ ਹੈ। ਬਾਕੀ ਮੈਂ ਆਪਣੇ ਸਾਰੇ ਦੋਸਤ ਜਿਹੜੇ ਮੇਰੇ ਵੀਡੀਓ ਦੇਖਣਗੇ ਮੈਂ ਸ਼ੇਅਰ ਕਰੂੰਗਾ WhatsApp 'ਤੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀ ਬੇਸਿਕਲੀ ਜਸਟ ਕਮ ਹੇਅਰ, ਅਟੈਂਡ ਦਿਸ ਰੀਯੂਨੀਅਨ ਮੀਟਿੰਗ, ਵੀ ਕੈਨ ਆਲ ਹੈਵ ਫਨ, ਠੀਕ ਹੈ। ਅਤੇ ਚਲੋ ਠੀਕ ਹੈ, ਹੋ ਸਕਦਾ ਸਾਨੂੰ ਸਾਰਿਆਂ ਨੂੰ ਅਸੀਂ ਅਗਲੀ ਵਾਰੀ ਫਲੋਰੀਡਾ ਮਿਲੀਏ। ਇਹ ਬਹੁਤ ਸੋਹਣੀ ਤਰ੍ਹਾਂ ਡਾਕਟਰ ਸਿੱਧੂ ਤੁਸੀਂ ਜਿਹੜੀ ਗੱਲ ਕਹੀ ਹੈ, ਮੈਂ ਆਲਵੇਜ਼ ਉੱਥੇ ਆਪਦੇ ਸ਼ੋਅ 'ਤੇ ਕਹਿਣਾ ਹੁੰਦਾ, ਯੂਰ ਇਨ ਕੈਨੇਡਾ ਔਰ ਅਮਰੀਕਾ, ਦੈਟਸ ਯੂਰ ਕੰਟਰੀ, ਯੂ ਹੈਵ ਟੂ ਕੰਟਰੀਬਿਊਟ ਐਂਡ ਦੈਨ ਵੀ ਹੈਵ ਇਨਫ ਟੂ ਕੰਟਰੀਬਿਊਟ ਟੂ ਇੰਡੀਆ। ਸੋ ਇਹ ਜਿਹੜਾ ਬੈਲੈਂਸ ਹੈ, a nice balance is very important. Dr. Kalra. Basically, the question is how we can contribute to the community. I think the kuch areas focus karne wale, which I feel which need to be focused, is actually improvement in medical education in Patiala also, because that has multiplication effect. If you have a better education system, the doctors you're producing will also be slightly higher quality, and that will have a multiplication effect because 150 doctors every year, 150 doctor, the medical education, the focus, medical education and some research if we can do. The medical education focus, if Patiala and other medical colleges can also have a very far-reaching impact. ਸੋ ਆਪਣੇ ਵੈਸੇ ਇੱਥੇ ਮੈਂ ਕੰਕਲੂਡ ਕਰਨਾ ਸੀ, ਪਰ ਇੱਕ ਦੋ ਕੁਐਸਚਨ ਮੇਰੇ ਦਿਮਾਗ 'ਚ ਆਏ। ਆਈ ਵਿਲ ਸਟਾਰਟ ਅਗੇਨ ਇਨ ਦ ਸੇਮ ਸਰਕਲ ਇਨ ਅਗੇਨ ਇਨ ਅਬਾਊਟ 1 minute. What is your advice to the upcoming young doctors? Well, upcoming doctors, I know they're very busy. You know, they have, they're going through training, residency programs, fellowship programs. They have, little ones in the family. So quite often they get so busy with their own family life, and they really, their priority they think that it's different than coming here. But I would like to request them that should change, and they should be more participating with this organization, and the things that we already talked about, Patiala Medical College Alumni Association participation, how important it is. They should realize that, so they should really continue to what we did. So that's how this organization is going to continue. ਪਹਿਲਾਂ ਵੀ ਕਈ ਵਾਰੀ ਇਹ ਚੀਜ਼ ਕਹਿ ਚੁੱਕੇ ਹੈਗੇ ਹੈ, ਅਤੇ ਅਗੇਨ ਕੰਕਲੂਡ ਮੈਂ ਇਹੀ ਕਰਦਾ ਹੈਗਾ ਕਿ there is a need for all of us to have new people come in, right? ਉਹਨਾਂ ਨੂੰ ਐਸਾ ਪੋਜ਼ਿਟਿਵ ਐਕਸਪੀਰੀਅੰਸ ਦਈਏ ਇੱਥੇ ਦਾ, ਰਾਈਟ, ਜਿੱਦਾਂ ਤੁਸੀਂ ਕਰ ਰਹੇ ਹੋ। ਤੁਹਾਡੇ ਐਗਜ਼ਾਮਪਲ ਤਾਂ ਇੱਕ ਐਗਜ਼ਾਮਪਲ ਬਣ ਚੁੱਕੇ ਹੈਗੇ ਹੈ ਕਿ ਤੁਸੀਂ ਹੁਣ 2-3 ਵਾਰੀ ਆਏ, ਅਤੇ ਤੁਸੀਂ ਇਸ ਤੋਂ ਬਾਅਦ ਮੇਰੇ ਖਿਆਲ ਹੈ ਹਮੇਸ਼ਾ ਆਓਗੇ, ਗਾਂ ਜਿਹੜੇ ਆ ਰਹੇ ਹੈਗੇ ਉਹਨਾਂ ਨੂੰ ਵੀ ਮੋਟੀਵੇਟ ਕਰੋਗੇ, ਰਾਈਟ। ਸੋ ਉਹਨਾਂ ਦਾ ਤਾਂ ਸਾਰਿਆਂ ਲਈ ਇੱਕੋ ਹੀ ਮੇਰਾ ਇਹ ਹੈਗਾ ਕਿ ਪਲੀਜ਼ ਕਿ ਪਾਰਟੀਸਿਪੇਸ਼ਨ ਕਰੋ, ਕਿਉਂਕਿ ਨੋਟ ਓਨਲੀ ਕਿਸੇ ਹੋਰ ਵਜ੍ਹਾ ਕਰਕੇ CME ਵੀ ਇੱਕ ਰੀਜ਼ਨ ਹੈ, ਠੀਕ ਹੈ। ਆਪਾਂ ਆਪਣੇ ਮੁਲਕ ਦੀ ਵੀ ਹੈਲਪ ਕਰਦੇ ਹਾਂ, ਉਹ ਵੀ ਇੱਕ ਰੀਜ਼ਨ ਹੈ। ਜਿਹੜੀ ਆਪਾਂ ਹੁਣੇ ਗੱਲ ਕਰਕੇ ਰਹੇ ਹੈਗੇ ਕਿ ਦੋਸਤੀ ਜਿਹੜੀ ਹੈਗੀ ਹੈ, ਜਿਹੜਾ ਮਿਲਣ ਜੁਲਣ ਹੈਗਾ, ਜਿਹੜੇ ਕਮਿਊਨੀਕੇਸ਼ਨ ਹੈ, ਉਹ ਸਭ ਤੋਂ ਉੱਪਰ ਹੈਗਾ ਤੁਹਾਡੀ ਮੈਂਟਲ ਹੈਲਥ 'ਤੇ। My point of view is very simple.
You know, as these young doctors are here, I am not asking money. I want them to change their mind. Think about what charity is. Think what is social responsibility in society. Granted, family comes number one, we must do that. ਉਹਦੇ ਬਾਅਦ ਕਈ ਚੀਜ਼ਾਂ ਨੇ, ਮਦਰ ਅਰਥ ਹੈ, ਗਲੋਬਲ ਵਾਰਮਿੰਗ ਹੈ, all kind of things are there. But one small thing is that we must make sure we put our mind to charity and give preference to alma mater in the beginning. Later on you can expand to anything else, because this medical school was not made by my father. I was a village boy, just applied and got in. So what was the tuition? 8 rupees a month. I cannot, and when I walk the street, when I buy something, I always think, look at man. My son asked me, Dad, how much should he give us to his college? He went to University of Pennsylvania, he's a businessman. So I told him, give about this much. He says, I'll give that much, but Dad, you are miser, you should be giving more to your college. Very nice. So this is the thinking. Young people's mind has to change. Money comes later on. Moment they think, hey, this is the right way to look at life, then that's all it is. That's all it is. So my request to young doctors, as I know, as they have, when they come in their new life, they have a lot of challenges, but they should not forget the basic thing. Service to community is service to God. So they will never try to forget. And every doctor, when we were young, we were always told a Hippocratic oath. The main aim of the oath was this: if we like struggle from that track, we people won't let us do the same way. So if you want to be called next to God, you have to serve the community. And of course, alma mater, your own country and your adopted country are at the same level. You should serve at every level with your devotion, and other things will automatically come after you. And thank you. Dr. Mark. So, in my opinion, there are ਦੋ aspect ਹੈਗੇ ਆ young doctor ਵਾਸਤੇ. ਇੱਕ ਤਾਂ ਹੈਗਾ give. Whatever you can, you always try to help somebody. So, ਜਿਵੇਂ ਪਹਿਲਾਂ ਸਾਰਿਆਂ ਨੇ ਗੱਲ ਕੀਤੀ ਹੈ ਵੀ they should be taking care of their alma mater. ਜਿਹੜੇ ਕਾਲਜ ਨੇ, ਜਿਹੜੇ ਹਸਪਤਾਲ ਨੇ, ਸਕੂਲ ਨੇ ਸਾਨੂੰ ਪੜ੍ਹਾ ਕੇ ਇੱਥੇ ਭੇਜਿਆ, ਉਹਦੀ ਟੇਕ ਕੇਅਰ ਕਰੋ. ਇਨ ਐਡੀਸ਼ਨ ਟੂ ਦੈਟ, ਜਿੱਥੋਂ ਵੀ ਤੁਸੀਂ ਆਏ ਆ, ਜਿੱਥੇ ਵੀ ਤੁਸੀਂ ਬੋਰਨ ਹੋਏ ਆ, ਜੇ ਉੱਥੇ ਕੋਈ ਸਕੂਲ ਹੈਗਾ, ਉੱਥੇ ਕੋਈ ਬਾਥਰੂਮ ਨਹੀਂ ਹੈਗਾ, ਉੱਥੇ ਜਾ ਕੇ ਬਾਥਰੂਮ ਬਣਾ ਦਿਓ. ਕਿਸੇ ਬੰਦੇ ਨੂੰ ਜਾਣਦੇ ਆ, ਤੁਹਾਡੇ ਕੋਈ ਘਰੇ ਉੱਥੇ ਨੌਕਰ ਹੁੰਦਾ, ਉਹਨਾਂ ਦੀ ਕਿਸੇ ਦੀ ਕੁੜੀ ਵਿਆਹਣ ਵਾਲੀ ਆ, ਕੁੜੀ ਦਾ ਵਿਆਹ ਕਰ ਦਿਓ. ਬੜੇ ਉੱਥੇ ਨੀਡੀ ਬੰਦੇ ਨੇ ਜਿਨ੍ਹਾਂ ਦੇ ਕੋਲ ਘਰ ਵਿੱਚ ਪੈਣ ਵਾਸਤੇ ਵੀ ਕਮਰਾ ਨਹੀਂ, ਬਾਥਰੂਮ ਤਾਂ ਵੱਖਰੀ ਗੱਲ ਆ, ਉਹਦਾ ਬੂਹਾ ਨਹੀਂ ਹੈਗਾ. ਕੋਈ ਇੱਦਾਂ ਦਾ ਕੰਮ ਕਰਕੇ ਬੰਦੇ ਨੂੰ ਇੰਨੀ ਤਸੱਲੀ ਹੁੰਦੀ ਆ ਜਿਹਦਾ ਕੋਈ ਅੰਤ ਹਿਸਾਬ ਨਹੀਂ ਹੈ. ਇਹ ਤਾਂ ਹੈਗਾ ਗਿਵ ਵਾਲਾ ਐਸਪੈਕਟ. ਦੂਜਾ ਹੈਗਾ ਉਹਨਾਂ ਦੀ ਪਰਸਨਲ ਲਾਈਫ ਵਾਲਾ. ਸੋ ਫਰੋਮ ਮਾਈ ਓਨ ਐਕਸਪੀਰੀਅੰਸ ਆਈ ਵਾਂਟ ਟੂ ਗਿਵ ਯੂ ਐਡਵਾਈਸ ਫਰੋਮ ਡੇ 1 ਯੂ ਹੈਵ ਟੂ ਬੈਲੈਂਸ ਯੂਰ ਟਾਈਮ. ਨਹੀਂ ਤਾਂ ਕਈ ਵਾਰੀ 10-15 ਸਾਲ ਤਾਂ ਉਹ ਲੰਘ ਜਾਂਦੇ ਆ ਵੀ ਆ ਕੰਮ ਬਹੁਤ ਜ਼ਿਆਦਾ ਆ ਜੀ, ਉਹ ਮੈਂ ਨਾਈਟ ਕਾਲ ਕਰਨੀ ਆ ਜੀ, ਫੈਮਿਲੀ ਵੀ ਹੁੰਦੀ ਆ, ਫੈਮਿਲੀ ਨੂੰ ਘੱਟ ਟਾਈਮ ਮਿਲਦਾ. ਬਾਕੀ ਜਿਹੜਾ ਸੋਸ਼ਲ ਲਾਈਫ ਅਤੇ ਬਿਜ਼ਨਸ ਵਾਲੀ ਲਾਈਫ ਦੇ ਵਿੱਚ ਬੈਲੈਂਸ ਕਰਕੇ ਸ਼ੁਰੂ ਤੋਂ ਚੱਲੋ, ਉਹ ਫਿਰ ਅਖੀਰ 'ਤੇ ਜਾ ਕੇ ਬੰਦੇ ਨੂੰ ਅਫਸੋਸ ਨਹੀਂ ਰਹਿੰਦਾ ਵੀ ਪੈਸੇ ਤਾਂ ਕਮਾ ਲਏ, ਹੁਣ ਗੋਡੇ ਖਰਾਬ ਹੋ ਗਏ, ਹੁਣ ਹਿਪ ਰਿਪਲੇਸਮੈਂਟ ਹੋ ਗਈ. ਕਈ ਵਾਰੀ ਇਟ ਇਜ਼ ਟੂ ਲੇਟ ਟੂ ਇੰਜੋਏ. ਡਾਕਟਰ ਸਿੱਧੂ ਸਾਰਿਆਂ ਨੇ ਬਹੁਤ ਵਧੀਆ ਸਾਰੀਆਂ ਗੱਲਾਂ ਕੀਤੀਆਂ ਨੇ, ਅਤੇ ਲਾਈਫ ਦੇ ਵਿੱਚ ਸਹੀ ਗੱਲ ਹੈ, ਇੰਪੋਰਟੈਂਟ ਹੈ, ਗਿਵਿੰਗ ਇਜ਼ ਇੰਪੋਰਟੈਂਟ, ਫੈਮਿਲੀ ਟਾਈਮ ਇਜ਼ ਇੰਪੋਰਟੈਂਟ. ਆਈ ਥਿੰਕ ਯੈਸ, ਸਾਰਿਆਂ ਨੂੰ ਆਪਾਂ ਨੂੰ ਬੈਲੈਂਸ ਸਿੱਖਣਾ ਚਾਹੀਦਾ ਕਿ ਬੈਲੈਂਸ ਕਿਵੇਂ ਕਰਨਾ ਹੈ. ਇਹ ਥੋੜ੍ਹਾ ਜਿਹਾ ਆਈ ਥਿੰਕ ਜਦੋਂ ਤੁਹਾਨੂੰ ਲੱਗਦਾ 40 ਸਾਲ ਦੇ ਹੋਣ ਲੱਗਦੇ ਹੋ, ਤੁਹਾਨੂੰ ਹੌਲੀ ਹੌਲੀ ਸਮਝ ਆਉਣ ਲੱਗ ਜਾਂਦਾ ਹੈ ਕਿ ਲਾਈਫ ਵਿੱਚ ਕਿਵੇਂ ਬੈਲੈਂਸ ਕਰਨਾ ਹੈ, ਕਿਵੇਂ ਤੁਸੀਂ ਹਾਊ ਯੂ ਵਾਂਟ ਟੂ ਗਿਵ ਅਪ ਟੂ ਦ ਕਮਿਊਨਿਟੀ. ਮਤਲਬ ਹਾਂਜੀ, ਤੁਹਾਡਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ, ਸਾਨੂੰ ਐਕਸਪੀਰੀਅੰਸ ਆ ਰਿਹਾ ਹੌਲੀ ਹੌਲੀ, ਪਰ ਸਾਨੂੰ ਲੱਗਦਾ ਅਸੀਂ ਸਿੱਖ ਰਹੇ ਹਾਂ, ਅਤੇ ਜਿਹੜੇ ਮਤਲਬ ਯੰਗ ਡਾਕਟਰ ਆਉਣਗੇ ਅੱਗੇ, ਉਹ ਵੀ ਹੌਲੀ ਹੌਲੀ ਸਿੱਖ ਲੈਣਗੇ. ਇਟਸ ਜਸਟ ਅ ਮੈਟਰ ਆਫ ਟਾਈਮ. I don't think I'm in a position to give suggestion to the younger doctors. You're one of them. Yeah, like We are 40 now. yeah, cutting close to there. So, but still, I'm actually gaining my own experiences in life and everything. The only thing I will like to say, like, yes, finding that balance is very, very important. That's actually when you start with your own happiness factors. And then that's when you actually are able to give. Everything actually kind of falls in place somehow together.
So, but I'll just listen to these guys and go from there. ਥੈਂਕ ਯੂ ਵੈਰੀ ਮੱਚ। ਸੋ ਅੱਜ ਸਾਂਝਾ ਟੀਵੀ FYI ਮੀਡੀਆ ਦੀ ਤਰਫੋਂ ਪਟਿਆਲਾ ਮੈਡੀਕਲ ਕਾਲਜ ਅਲਮਨਾਈ ਐਸੋਸੀਏਸ਼ਨ ਦੇ ਜਿਹੜੇ ਡਾਕਟਰ 3 ਜਨਰੇਸ਼ਨ ਉਹਨਾਂ ਨਾਲ ਗੱਲਬਾਤ ਹੋਈ। ਡਾਕਟਰ ਸਰਾਓ, ਡਾਕਟਰ ਸੋਫਤਾ, ਡਾਕਟਰ ਚੱਠਾ, ਡਾਕਟਰ ਸ਼ਰਮਾ, ਡਾਕਟਰ ਮਾਨ, ਡਾਕਟਰ ਸਿੱਧੂ, ਡਾਕਟਰ ਕਾਲੜਾ, ਥੈਂਕ ਯੂ ਵੈਰੀ ਮੱਚ ਫॉर योर टाइम। ਤੇ ਕਾਫੀ ਟੌਪਿਕਸ ਦੇ ਬਾਰੇ ਗੱਲ ਹੋਈ। ਇਹ ਇੰਨਾ ਡੀਪ ਡਾਊਨ ਟੌਪਿਕ ਹੈਗਾ, ਆਪਾਂ ਵੀ ਕੈਨ ਟਾਕ ਫॉर ਆਵਰਸ ਐਂਡ ਆਈ ਥਿੰਕ ਆਈ ਵਿਲ ਹੈਵ ਐ opportunity in the next conventions to talk to you guys. There is a lot of social issues equally related to these diseases as Dr. Ban mentioned. So it was my honor and pleasure, and I really want to thank my friend Dr. Arun Softa, who is the president this year, inviting me to this convention as their MC. And I learned a lot, and I built a lot of friendship. As you guys said, it's equally important. You know, your happiness, your health, your friend circle, it gives a lot to you that you don't even believe it. ਇਸੇ ਤਰ੍ਹਾਂ ਹੀ ਤੁਹਾਡੀ ਅਸੀਂ ਸਾਡੇ ਜਿਹੜੇ ਡਿਫਰੈਂਟ ਪ੍ਰੋਫੈਸ਼ਨ ਦੇ ਲੋਕ ਉਹਨਾਂ ਨਾਲ ਗੱਲਬਾਤ ਕਰਾਉਂਦੇ ਰਹਾਂਗੇ। CJ ਸਿੱਧੂ ਰਿਪੋਰਟਿੰਗ ਫਰੋਮ ਲੌਂਗ ਬੀਚ, ਕੈਲੀਫੋਰਨੀਆ।